पंजाबी रेडियो यूएसए पेश करता है समाजिक आर्थिक राजनीतिक अते धार्मिक मसलियां ते इक चात नजरिया नजरिया नमस्कार अदाब सत श्री अकाल प्रोग्राम नजरियत विच तुहाडा सारयां दा खैर मकदम स्वागतम जीआं नूं वेलकम हाजर हो गए जी असीं पंजाबी रेडियो यूएसए ते लैके तुहाडा इह पसंदीदा प्रोग्राम मैं हां चरणजीत जोगी ते मैं हां रमनीक कौर जी जिंदगी दे विच मुसीबतां सारयां ते आउंदियां ने जी बिलकुल कई लोग इह सोचदे आ कि यार इह जिहड़े वड्डे वड्डे लोग ने अमीर लोग ने उहनां नूं मुसीबतां नहीं आउंदियां जी पर भलेओ मानसो तुहानूं की पता कि जिड्डा वड्डा सिर ओडी वड्डी सिर पीड़ इह मुसीबतां सारयां नूं आउंदियां ने इहनां मुसीबतां दा सानू बड़े ठम्मे दे नाल ठंडे जिगरे दे नाल हौसले दे नाल इन्हां दा सामना करना पैंदा है क्योंकि कोई भी मुसीबत एडी वड्डी नहीं हुंदी कि उहनूं असीं हल ना कर सकीए नाले उदां भी तां हनेरियां ने कद सूरज चढ़नों रोके है बिल्कुल जी और ये मुसीबतां जड़ियां ने अपने नाल हल जरूर लेके आउंदियां ने जिवें कोई ताला बिना चाबी तो नहीं बनदा बिल्कुल जी और इसे तरह ही इस वेले दुनिया दे विच जड़ी मुसीबत है वो है कोरोना कोविड 19 ने समुचे विश्व नूं इक तरह दे नाल हिला के रख दिता है सारी दी सारी तरक्की जड़ी है वो लोकां दी जेब दे विचों खिसक के पता नहीं कित्थे डिग पई है और इस डिगी हुई तरक्की नूं मुड़ उठाउण दे यतन हो रहे ने सारे देश लड़खड़ाए पए ने सारे देशां दे कहिंदे ने कोई समां हुंदा सी कि कहिंदे हुंदे सी कि तेरे बिना मेरा गड्डा नहीं खड़ चलिया पर इत्थे देशां पंजाबी रेडियो यूएसए ट्यून कीता तुसी रमनीक कौर ते चरणजीत जोगी तुहाडे नाल ने प्रोग्राम चल रहा जी इस वेले नजरिया नजरिया दे विच असी गल करांगे जी अज भारत विच जड़ी उठी हुई दूसरी लहर आ जी ए लहर जड़ी आ कोरोना दी ए बेकाबू हुंदी हुई नजर आ रही है ए ज्यादा मारू है ए ज्यादा मारू है और इत्थे लोक जड़े आ बहुत ज्यादा गिनती दे विच वड्डे पद्धर ते नौजवान जड़े आ ओ इस दा शिकार हो रहे ने और आम तौर ते देखिया गया कि शमशान घाटां दे विच संस्कार कर करके जड़ियां शमशान नूं लगाईयां गईयां पट्ठियां ने ओ पिघल गईयां और शमशान घाटां दे विच लोकां नूं इंतजार करना पै रहा है जेकर चंडीगढ़ दी गल करिए चंडीगढ़ नेड़ले मनी माजरा दे नेड़े पिंडां दे विच शमशान घाटां दे लई इंतजार करना पै रहा दो दो तीन तीन दिन दा ਇਹ ਜਿਹੜੀ ਚੀਜ਼ ਹੈ ਕਿਉਂਕਿ ਇੱਕ ਤੇ ਘਰ ਦਾ ਜੀ ਚਲਿਆ ਜਾਂਦਾ ਹੈ ਦੂਸਰਾ ਉਹਦੇ ਸੰਸਕਾਰ ਦੇ ਵਾਸਤੇ ਖੱਜਲ ਖੁਆਰ ਹੋਣਾ ਇਹ ਬਹੁਤ ਵੱਡੇ ਦੁੱਖ ਦਾ ਕਾਰਨ ਹੈ ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫ਼ਤੇ ਦੇ 7 ਦਿਨ ਸੁਣਦੇ ਰਹੋ ਆਪਣਾ ਮਾਨਯੋਗ ਤੇ ਮਨ ਪਾਉਂਦਾ ਰੇਡੀਓ ਪੰਜਾਬੀ ਰੇਡੀਓ ਯੂਐਸਏ गाने तो बाद एक बारी फिर तो तुहाडा स्वागत है जी तुसी और रमनीक कौर ते चरणजीत जोगी दे नाल दुखदाई खबर दी गल कीती है ते इस दुख दी घड़ी दे विच एक होर भाणा वापर गया जी महाराष्ट्र दे नासिक दे विच डॉक्टर जाकिर हुसैन अस्पताल दे विच ऑक्सीजन दा टैंकी लीक हो गया ओ जिंदगी देण वाली हवा ओ गैस जिहदे बिना असी नहीं रह सकदे 10 औरतां समेत 22 कोरोना मरीजां दी थां ते मौत हो गई क्योंकि उन्हां नूं ऑक्सीजन जरूरी चाहिदी सी मिली नहीं देखो गल ये है कि ऑक्सीजन दी कमी दे नाल पूरा देश जड़ा जूझ रहा बिल्कुल जी और इसी करके दिल्ली हाई कोर्ट ने भी ये फटकार लाई है कि पूरे इंडिया दे विच देश दे विच ऑक्सीजन दी आपूर्ति जड़ी है उनु पूरा करना है वो केंद्र दी जवाबदेही है बिल्कुल जी केंद्र दी जवाबदेही है और जदों प्रधानमंत्री नरेंद्र मोदी हुणा ने आ पिछे जे राष्ट्र नूं संबोधन कीता ओदे विच भी उन्हां ने इस ऑक्सीजन दा मुद्दा लिया बिल्कुल कि ऑक्सीजन दे प्लांट लाए जाणगे ऑक्सीजन दी पूर्ति वास्ते जिहड़ियां रेलां ने ऑक्सीजन दे वास्ते ओ चलाईयां जाणगियां देखो ए भाषण अज दित्ता जा रिहा कोरोना कोई कल परसों नहीं आया साल पिछला भी चला गया साल आ भी चलिया जाना पर इहदे वास्ते कारगर कदम केड़े उठाए गए ने सरकार ਗੱਲ
गाने तो बाद एक बार फिर तो तुहाडा स्वागत है तुसी और अवनीत कौर ते चरणजीत जोगी दे नाल। जोगी जी, पिछले साल भी आंकड़े डराउण वाले सी जी। एक दिन दे विच लखां दी गिनती दे विच मरीज सामने आ रहे सी जी। हुण भी ओही आंकड़े ने, एक दिन दे विच 3 लाख नवे मरीज आए ने। सुनामी आ गई है, हड़ आ चुका है इन्फेक्टेड मरीजां दा। बिल्कुल जी, 3,15,000 आंकड़ा कोई छोटा नहीं होना। नहीं, बिल्कुल बहुत वड्डा आंकड़ा है। ये दुनिया दा सब तो वड्डा आंकड़ा है। सब तो वड्डा आंकड़ा है और इस आंकड़े दे नाल जिहड़ा भारत दा सेहत विभाग है ना, ओहदे हाथ पैर फुल गए ने। सब तो वड्डी गल्ल है कि दुनिया च रोज जिहड़े मरीज मिलदे ने ओहदे विचों 40% इंडिया तो है। देखो ये तुहानू चेता होना है, तुहाडी सोच जेकर तुसी अपनी पिछले साल दे विच ला जाओ 2020 दे विच जदों ये शुरू होया सीगा ते पंजाब दे मुख्यमंत्री कैप्टन अमरिंदर सिंह होणा ने एक बयान दिता सी कि 85% तक लोकां नूं कोरोना होणा है। दिता सी ना, याद है। उस तों बाद उहनां दी जदों चारे पासिआं तों निंदा होण लग पई ते उहनां ने ओह अपना बयान पता नहीं किद्दां वापस लै लिया ते अज जेकर उस बयान नूं अज दे संदर्भ दे विच जोड़ के देखा जावे ते बिलकुल सही है। ਤੁਹਾਨੂੰ ਯਾਦ ਹੋਏਗਾ ਜੋਗੀ ਜੀ, ਆਪਾਂ ਗੱਲਾਂ ਕਰਦੇ ਹੁੰਦੇ ਸੀ ਕਿ ਬਹੁਤਿਆਂ ਨੂੰ ਕਰੋਨਾ ਹੋ ਹਟਿਆ, ਪਤਾ ਹੀ ਨਹੀਂ ਲੱਗਾ। ਪਰ ਦੇਖਿਆ ਜਾਵੇ ਤੇ ਦਿੱਲੀ, ਮਹਾਰਾਸ਼ਟਰ, ਨੋਇਡਾ ਵਾਲੀ ਸਿਟੀ ਦੇ ਵਿਚ ਜਾਂ ਗਾਜ਼ੀਆਬਾਦ ਦੇ ਵਿਚ ਦੇਖਿਆ ਜਾਵੇ ਹਾਲਾਤ ਵੱਧ ਤੋਂ ਬਦਤਰ ਹੁੰਦੇ ਜਾ ਰਹੇ ਜੀ। ਲੋਕਾਂ ਨੂੰ ਆਕਸੀਜਨ ਦੀ ਸਪਲਾਈ ਨਹੀਂ ਹੋ ਰਹੀ, ਲੋਕੀ ਹਸਪਤਾਲਾਂ ਦੇ ਬਾਹਰ ਦਮ ਤੋੜ ਰਹੇ ਨੇ। ਬਿਲਕੁਲ ਜੀ, ਉਹਨਾਂ ਨੂੰ ਆਕਸੀਜਨ ਦੀ ਜਿਹੜੀ ਸਭ ਤੋਂ ਵੱਡੀ ਕਮੀ ਹੈ ਯਾਰ, ਅਸੀਂ ਕਿੱਡੇ ਕਿੱਡੇ ਦਮ ਗਜ਼ੇ ਮਾਰਦੇ ਹਾਂ ਜੀ, ਕਿੱਡੀਆਂ ਕਿੱਡੀਆਂ ਅਸੀਂ ਤਰੱਕੀ ਦੀਆਂ, ਅਸੀਂ ਵਿਕਾਸ ਦੀਆਂ, ਅਸੀਂ ਐਵੇਂ 56 ਇੰਚ ਦੇ ਸੀਨੇ ਕੱਢੀ ਫਿਰਦੇ ਹਾਂ ਯਾਰ। ਸਾਡਾ ਦੇਸ਼ ਇੱਕ ਬਿਮਾਰੀ ਦੇ ਨਾਲ ਲੜਨ ਦੇ ਵਿੱਚ ਸਮਰੱਥ ਨਹੀਂ ਜੀ। ਸਾਡੇ ਸਿਹਤ ਵਿਭਾਗ ਦੇ ਸਭ ਕੀਤੇ ਕਿਰਾਏ ਧਰੇ ਧਰਾਏ ਦਾਅਵੇ ਰਹਿ ਗਏ ਕਿ ਯਾਰ ਅਸੀਂ ਜਦੋਂ ਇਹ ਕਹਿੰਦੇ ਸੀ ਕਿ ਅਸੀਂ ਸਮਰੱਥ ਹਾਂ, ਸਾਨੂੰ ਪਤਾ ਲੱਗ ਗਿਆ ਨਾ ਸਾਡੀ ਸਮਰੱਥਾ ਦਾ। ਲੋਕ ਆਕਸੀਜਨ ਦੇ ਲਈ ਤੜਫਦੇ ਪਏ ਨੇ, ਲੋਕ ਆਕਸੀਜਨ ਦੇ ਨਾਲ ਮਰਦੇ ਪਏ ਨੇ, ਠੀਕ ਹੈ। ਔਰ ਇਹ ਲੋਕ ਆਕਸੀਜਨ ਦੀ ਪੂਰਤੀ ਨਹੀਂ ਕਰ ਸਕੇ ਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿੱਚ ਦਖਲ ਅੰਦਾਜ਼ੀ ਕਰੇ ਕਿ ਤੁਸੀਂ ਉਹ ਲਿਆ ਕੇ ਸਿਲੰਡਰ ਲਾਓ ਹਸਪਤਾਲਾਂ ਦੇ ਵਿੱਚ। ਇਹ ਇਹ ਸੁਪਰੀਮ ਕੋਰਟ ਨੇ ਥੋੜਾ ਦੇਖਣਾ ਜੀ, ਇਹ ਸੈਂਟਰ ਦੀ ਸਰਕਾਰ ਜਿਹੜੀ ਆ, ਭਾਰਤ ਸਰਕਾਰ ਜਿਹੜੀ ਆ, ਉਹ ਕਿਉਂ ਨੀ ਆਪਣੇ ਆਪ ਜਾਗਦੀ, ਕਿਉਂ ਨੀ ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਦਿੰਦੀ? ਕਿਉਂਕਿ ਜਦੋਂ ਬਜਟ ਰੱਖਣ ਦੀ ਗੱਲ ਚੱਲਦੀ ਹੈ ਤੇ ਇਹ ਸਿਹਤ ਦੇ ਵਾਸਤੇ, ਸਾਡੀ ਇਸ ਮੇਨ ਜ਼ਰੂਰਤ ਦੇ ਵਾਸਤੇ ਕਿਉਂ ਨੀ ਕੋਈ ਚੰਗਾ ਜਿਹਾ ਬਜਟ ਰੱਖਿਆ ਜਾਂਦਾ? ਪਰ ਤੁਹਾਨੂੰ ਯਾਦ ਦਿਵਾ ਦਵਾਂ ਕਿ ਜਦੋਂ ਐਤਕੀ ਬਜਟ ਪੇਸ਼ ਕੀਤਾ ਹੈ ਨਿਰਮਲਾ ਸੀਤਾਰਮਨ ਹੋਰਾਂ ਨੇ, ਦੇਸ਼ ਦੇ ਵਿੱਤ ਮੰਤਰੀ ਨੇ, ਤਾਂ ਉਹਨਾਂ ਨੇ ਸਿਹਤ ਨੂੰ ਉੱਪਰ ਰੱਖਿਆ ਸੀ। ਇਹਦੇ ਬਾਵਜੂਦ ਸਿਹਤ ਤੇ ਖਰਚਾ ਕਿੰਨਾ ਹੋ ਰਿਹਾ? ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫ਼ਤੇ ਦੇ 7 ਦਿਨ ਸੁਣਦੇ ਰਹੋ ਆਪਣਾ ਮਾਣਯੋਗ ਤੇ ਮਨ ਪਾਉਂਦਾ ਰੇਡੀਓ, ਪੰਜਾਬੀ ਰੇਡੀਓ USA। ਪੰਜਾਬੀ ਰੇਡੀਓ USA ਤੇ ਇਸ ਵੇਲੇ ਤੁਸੀਂ ਪ੍ਰੋਗਰਾਮ ਨਜ਼ਰੀਆ ਸੁਣ ਰਹੇ ਹੋ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਭਾਰਤ ਵਿੱਚ ਸੀਰਮ ਇੰਸਟੀਚਿਊਟ ਜਿਹੜਾ ਹੈਗਾ ਉਹ ਕੋਵਿਸ਼ੀਲਡ ਦਾ ਜਿਹੜੇ ਉਹ ਵੈਕਸੀਨ ਬਣਾਉਂਦਾ, ਠੀਕ ਹੈ ਜੀ। ਸਾਰਿਆਂ ਦੇ ਵੈਕਸੀਨ ਉਹ ਲੱਗ ਰਹੀ ਹੈ, ਕੈਨੇਡਾ ਦੇ ਵਿੱਚ ਵੀ ਉਹ ਭੇਜੀ ਹੈ ਵੈਕਸੀਨ, ਬਾਹਰਲੇ ਮੁਲਕਾਂ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਸਾਡਾ ਇਹ ਵੈਕਸੀਨ ਜਾਂਦਾ ਹੈ ਭਾਰਤ ਦਾ ਜੀ ਜੀ। ਤੇ ਹੁਣ ਇਹਦੇ ਰੇਟ ਜਿਹੜੇ ਜਾਰੀ ਕੀਤੇ ਗਏ ਨੇ, ਜਿਹੜੀ ਦੇਖੋ ਇਹ ਸੀਰਮ ਇੰਸਟੀਚਿਊਟ ਆ, ਵੈਕਸੀਨ ਜਿਹੜਾ ਭਾਰਤ ਸਰਕਾਰ ਨੂੰ ਸਿੱਧਾ 150 ਰੁਪਏ ਡੋਜ਼ ਦਊਗਾ ਤੇ ਜਿਹੜਾ ਰਾਜਾਂ ਨੂੰ ਉਹ 400 ਰੁਪਏ ਦੇ ਵਿੱਚ ਦਊਗਾ, ਠੀਕ ਹੈ। ਤੇ ਜੇਕਰ ਕਿਸੇ ਪ੍ਰਾਈਵੇਟ ਹਸਪਤਾਲ ਨੇ ਲੈਣੀ ਹੈ ਤੇ ਉਹ 700 ਰੁਪਏ ਨੂੰ ਦਊਗਾ। ਅੱਛਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਪਹਿਲੀ ਡੋਜ਼ ਲਗਵਾ ਚੁੱਕੇ ਹੈ 45 ਤੋਂ ਉੱਪਰ ਵਾਲੇ ਪ੍ਰਾਈਵੇਟ ਦੇ ਵਿੱਚ, ਉਹਨਾਂ ਨੇ 250 ਰੁਪਏ ਜਲਵਾਈ ਸੀ, ਹੁਣ ਉਹਨਾਂ ਨੂੰ ਵੀ 700 ਰੁਪਏ ਦੀ ਪੈਣੀ ਹੈ। ਬਿਲਕੁਲ ਜੀ, ਮਹਿੰਗੀ ਪੈਣੀ ਉਹਨਾਂ ਨੂੰ, ਉਹਨਾਂ ਨੂੰ ਮਹਿੰਗੀ ਸੈਕਿੰਡ ਡੋਜ਼ ਜਿਹੜੀ ਹੈ, ਸੈਕਿੰਡ ਡੋਜ਼ ਮਹਿੰਗੀ ਪਊਗੀ। ਦੇਖੋ ਸਰਕਾਰ ਫ੍ਰੀ ਲਗਾਉਂਦੀ ਆ ਕਿ ਨਹੀਂ? ਵੈਸੇ ਤਾਂ ਕਹਿੰਦੇ ਨੇ ਕਿ ਮਰਦੀ ਨੇ ਅੱਕ ਚੱਬਿਆ ਛੜੇ ਜੇੜ ਤੇ ਚਾਦਰ ਪਾ ਲਈ, ਮਰਦੇ ਵਕਤ ਇਹਨਾਂ ਨੂੰ ਲਗਾਉਣੀ ਪੈਣੀ ਹੈ ਵੈਕਸੀਨ। ਪੰਜਾਬੀ ਰੇਡੀਓ USA ਤੇ ਪ੍ਰੋਗਰਾਮ ਨਜ਼ਰੀਆ ਚੱਲ ਰਿਹਾ ਜੀ ਤੇ ਅੱਜ ਅਸੀਂ ਗੱਲਾਂ ਕਰ ਰਹੇ ਹਾਂ ਕਿ ਸਾਡੇ ਭਾਰਤ ਦੇ ਵਿੱਚ ਸਾਡੀ ਸਰਕਾਰ ਜਿਹੜੀ ਹੈ, ਭਾਰਤ ਸਰਕਾਰ ਨਰਿੰਦਰ ਮੋਦੀ ਹੋਣਾਂ ਦੀ ਅਗਵਾਈ ਵਾਲੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਜਿਹੜੇ ਕਹਿੰਦੇ ਸੀ ਕਿ ਮੈਂ ਦੇਸ਼ ਦਾ ਚੌਕੀਦਾਰ ਹਾਂ ਜੀ, ਅਸੀਂ ਲੋਕਾਂ ਨੇ ਚੌਕੀਦਾਰ ਬਿਠਾ ਦਿੱਤਾ ਸੀ, ਪਰ ਉਹ ਚੌਕੀਦਾਰ ਜਦੋਂ ਆਮ ਲੋਕਾਂ ਦੀ ਲੁੱਟ ਹੁੰਦੀ ਹੈ
ਤੇ ਉਦੋਂ ਕੁਝ ਵੀ ਬੋਲਦਾ ਨਹੀਂ, ਅੱਖਾਂ ਖੋਲਦਾ ਨਹੀਂ, ਉਦੋਂ ਯੋਗਾ ਕਰਨ ਦੇ ਲਈ ਪਹਾੜਾਂ ਦੀਆਂ ਕਿਸੇ ਖੁੰਦਰਾਂ ਦੇ ਵਿੱਚ ਜਾ ਕੇ ਬਹਿ ਜਾਂਦਾ ਜੀ ਜੀ, ਠੀਕ ਹੈ ਨਾ, ਤੇ ਜਾਂ ਫਿਰ ਮੋਰ ਤੋਤਿਆਂ ਦੇ ਨਾਲ ਖੇਡਾਂ ਦੇ ਵਿੱਚ ਪੈ ਜਾਂਦਾ ਬਿਲਕੁਲ, ਠੀਕ ਹੈ ਨਾ। ਹੁਣ ਗੱਲ ਇਹ ਹੈ ਕਿ ਇਹ ਪਹਿਲਾਂ ਕਹਿੰਦੇ ਸੀ ਕਿ ਇੱਕ ਦੇਸ਼ ਹੋਊਗਾ, ਇੱਕ ਕਾਨੂੰਨ ਹੋਊਗਾ, ਇੱਕ ਭਾਸ਼ਾ ਹੋਊਗੀ, ਇੱਕ ਭਾਸ਼ਾ ਹੋਊਗੀ ਤੇ ਇੱਕੋ ਟੈਕਸ ਹੋਊਗਾ ਜੀ। ਇਹਨਾਂ ਕੋਲੋਂ ਇੱਕ ਟੈਕਸ ਵੀ ਨਹੀਂ ਹੋ ਸਕਿਆ, ਠੀਕ ਹੈ। ਆ ਜਿਹੜੀ ਜੀ ਐਸ ਟੀ ਲਗਾਈ ਹੈ ਉਹ ਵੀ ਪੰਜਾਬ ਸਟੇਟ ਦੀ ਵੱਖਰੀ ਹੈ, ਤੇ ਉੱਪਰ ਜਾਂਦੇ ਹਾਂ ਤਾਂ ਹੋਰ ਉਹਦੇ ਵਿੱਚ ਵੀ ਘੁਟਾਲੇ ਨਿਤ ਨਵੇਂ ਸਾਹਮਣੇ ਆਉਂਦੇ ਨੇ, ਸਾਹਮਣੇ ਆਉਂਦੇ ਨੇ। ਔਰ ਇਸੇ ਤਰ੍ਹਾਂ ਹੀ ਹੁਣ ਵੈਕਸੀਨ, ਇੱਕ ਦੇਸ਼ ਇੱਕ ਵੈਕਸੀਨ ਇੱਕ ਰੇਟ ਨਹੀਂ ਕਰ ਸਕੇ, ਠੀਕ ਹੈ ਨਾ। ਇਹ ਜਿਹੜੀਆਂ ਚੀਜ਼ਾਂ ਨੇ, ਕਾਲਾ ਬਾਜ਼ਾਰੀ ਜਿਹੜੀ ਹੈ ਉਹ ਇਹਨਾਂ ਦੇ ਸਾਹਮਣੇ ਹੋ ਰਹੀ ਹੈ, ਸਾਹਮਣੇ ਹੋ ਰਹੀ ਹੈ। ਔਰ ਕੋਵਿਸ਼ੀਲਡ ਜਿਹੜੀ ਹੈ ਬਹੁਤ ਥਾਵਾਂ ਤੋਂ ਖਬਰ ਆਈ ਹੈ ਕਿ ਬਲੈਕ ਵੀ ਹੋਈ ਹੈ। ਦੇਖੋ ਇਹਨਾਂ ਦੇ ਰਾਜ ਦੇ ਵਿੱਚ ਇਹ ਜਿਹੜਾ ਕੰਮ ਹੋ ਰਿਹਾ ਮਹਾਮਾਰੀ ਦੇ ਦੌਰਾਨ, ਜਿੱਥੇ ਲੋਕਾਂ ਨੂੰ ਸੇਵਾ ਭਾਵਨਾ ਦੇ ਨਾਲ ਅੱਗੇ ਆਉਣਾ ਚਾਹੀਦਾ, ਜਿੱਥੇ ਸਾਡੇ ਲੀਡਰਾਂ ਨੂੰ ਸਾਰਾ ਕੁਛ ਛੱਡ ਛਡਾ ਕੇ ਭੁੱਲ ਭੁਲਾ ਕੇ ਇੱਕ ਇਨਸਾਨੀਅਤ ਦੇ ਨਾਤੇ ਸਾਰਿਆਂ ਦੇ ਲਈ ਚੰਗਾ ਕੰਮ ਕਰਨਾ ਚਾਹੀਦਾ ਸੀ, ਉਹ ਸਾਡੇ ਲੀਡਰ ਨਹੀਂ ਕਰ ਸਕੇ। ਸੁਣ ਰਹੇ ਜੀ ਪੰਜਾਬੀ ਰੇਡੀਓ USA, ਰਮਨੀਕ ਕੌਰ ਤੇ ਚਰਨਜੀਤ ਜੋਗੀ ਤੁਹਾਡੇ ਨਾਲ ਨੇ। ਪ੍ਰੋਗਰਾਮ ਚੱਲ ਰਿਹਾ ਜੀ ਨਜ਼ਰੀਆ। ਜੋਗ ਜੀ, ਬਹੁਤੇ ਲੋਕਾਂ ਨੂੰ 700 ਰੁਪਏ ਦੀ ਡੋਜ਼ ਵੀ ਚੁਬਣੀ ਹੈ ਜੀ, ਹੈ ਨਾ। ਪਰ ਦੇਖਿਆ ਜਾਵੇ ਤੇ ਜੇ ਅਸੀਂ ਕੋਰੋਨਾ ਦੇ ਟੈਸਟ ਦੀ ਗੱਲ ਕਰੀਏ, ਕੋਰੋਨਾ ਵੈਕਸੀਨ ਦੀ ਗੱਲ ਕਰੀਏ, ਤੇ ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਵੱਖੋ ਵੱਖਰੇ ਹਸਪਤਾਲਾਂ ਨੇ ਮਨਮਾਨੇ ਰੇਟ ਟੈਸਟਾਂ ਦੇ ਵੀ ਵਸੂਲਿਆ, ਮਨਮਾਨੇ ਰੇਟ ਵੈਕਸੀਨ ਦੇ ਵੀ ਵਸੂਲਿਆ। ਸਰਕਾਰ ਨੇ ਉੱਥੇ ਵੀ ਨੱਥ ਤੱਕ ਨਹੀਂ ਪਾਈ। ਹਰ ਕਿਸੇ ਨੂੰ ਆਪਣੀ ਜਾਨ ਬਚਾਉਣ ਦੀ ਪਈ ਸੀ, ਹਰ ਕਿਸੇ ਨੇ ਉਹੀ ਮਰਦੀ ਨੇ ਅੱਕ ਚੱਬਿਆ, ਉਹ ਵਾਲੀ ਗੱਲ ਕੀਤੀ, ਔਰ ਹਰ ਕਿਸੇ ਨੇ ਮਹਿੰਗੇ ਭਾਅ ਦੀ ਚੀਜ਼ ਖਰੀਦੀ, ਮਹਿੰਗੇ ਭਾਅ ਦੇ ਟੈਸਟ ਵੀ ਕਰਾਏ। ਬਿਲਕੁਲ, ਦੇਖੋ ਸਰਕਾਰੀ ਹਸਪਤਾਲਾਂ ਦੇ ਉੱਪਰ ਸਾਡੇ ਇੰਡੀਆ ਦੇ ਵਿੱਚ ਆਮ ਲੋਕਾਂ ਦਾ ਯਕੀਨ ਨਹੀਂ ਵੱਜਦਾ। ਬਿਲਕੁਲ, ਇੱਥੋਂ ਤੱਕ ਕਿ ਜਿਹੜੇ ਮਜ਼ਦੂਰ ਲੋਕ ਨੇ, ਜਿਹਨਾਂ ਨੂੰ ਕਹਿੰਦੇ ਨੇ ਕਿ ਉਹ ਮਜ਼ਦੂਰ ਤਾਂ ਸਰਕਾਰੀ ਹਸਪਤਾਲਾਂ ਵਿੱਚ ਇਲਾਜ ਕਰਾਉਂਦੇ ਨੇ, ਗਲਤ ਫਹਿਮੀ ਹੈ, ਬਹੁਤ ਵੱਡੀ ਗਲਤ ਫਹਿਮੀ ਹੈ। ਬਹੁਤ ਸਾਰੇ ਮਜ਼ਦੂਰ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਆਪਣੀ ਛਿੱਲ ਲਹਾਉਂਦੇ ਆ, ਠੀਕ ਹੈ। ਉਹਨਾਂ ਨੇ ਜਦੋਂ ਹੁਣ ਉੱਥੇ ਜਾਣਾ ਹੈ ਵੈਕਸੀਨ ਜਿਹੜੀ ਆਪਾਂ ਕਹਿੰਦੇ ਕਿ ਹੋ ਸਕਦਾ 700 ਰੁਪਏ ਦੀ ਹੋਵੇ। ਅੱਛਾ, ਬਹੁਤੇ ਲੋਕਾਂ ਨੂੰ ਯਕੀਨ ਹੀ ਨਹੀਂ ਹੈਗਾ ਗਵਰਨਮੈਂਟ ਦੇ ਇੰਸਟੀਚਿਊਟ ਦੇ ਉੱਪਰ, ਔਰ ਉਹ ਸਪੈਸ਼ਲ ਜਾਂਦੇ ਨੇ ਪ੍ਰਾਈਵੇਟ ਦੇ ਵਿੱਚ। ਹਾਂ, ਜਦਕਿ ਸੇਮ ਆ, ਹਰ ਥਾਂ ਤੇ ਸੇਮ ਮਿਲ ਰਹੀ ਹੈ। ਗੱਲ ਇਹ ਹੈ ਕਿ ਉੱਥੇ ਜਦੋਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣਗੇ ਤਾਂ ਪ੍ਰਾਈਵੇਟ ਵਾਲਿਆਂ ਨੇ ਆਪਣੀ ਮਨਮਰਜ਼ੀ ਕਰਨੀ ਹੈ, ਸੂਈਆਂ ਥੋੜੀਆਂ ਜਿਹੀਆਂ ਮੋਟੀਆਂ ਕਰਕੇ ਫਿਰ ਟੀਕੇ ਲਾਉਣੇ ਆ, ਤੇ ਇਸ ਕਰਕੇ ਹੁਣ ਦੇਖੋ ਜੇਬਾਂ ਵੀ ਭਾਰੀਆਂ ਕਰਕੇ, ਜੇਬਾਂ ਭਾਰੀਆਂ ਕਰਕੇ ਜਾਣਾ ਪਏਗਾ, ਟੀਕਾ ਤਾਂ ਲੱਗਣਾ ਡੌਲੇ ਤੇ। ਸੱਚੀਆਂ ਸੱਚੀਆਂ ਤੇ ਖਰੀਆਂ ਖਰੀਆਂ ਗੱਲਾਂ ਕਰ ਰਹੇ ਹਾਂ ਅਸੀਂ ਇਸ ਵੇਲੇ ਪ੍ਰੋਗਰਾਮ ਨਜ਼ਰੀਆ ਦੇ ਵਿੱਚ, ਔਰ ਗੱਲ ਚੱਲ ਰਹੀ ਹੈ ਟੀਕੇ ਦੀ। ਇਸ ਟੀਕੇ ਨੇ ਸਾਨੂੰ ਇਸ ਵੇਲੇ ਬੜਾ ਵੱਡਾ ਟੀਕਾ ਲਾਇਆ ਹੋਇਆ, ਬਹੁਤ ਵੱਡਾ ਜੀ। ਔਰ ਦੇਖੋ ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਸਰਕਾਰ ਇੱਕ ਆਮ ਰਾਏ ਨਹੀਂ ਬਣਾ ਸਕੀ ਜੀ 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 ਕਿ ਅਸੀਂ ਟੀਕਾ ਲਗਵਾਉਣਾ। ਅੱਛਾ, ਸਭ ਤੋਂ ਵੱਡੀ ਗੱਲ ਇਹ ਕਿ ਖਬਰਾਂ ਇਹ ਗੱਲ ਕਹਿੰਦੀਆਂ ਵੀ ਇੱਕ ਦੇਸ਼ ਇੱਕ ਵੈਕਸੀਨ, ਤਿੰਨ ਪ੍ਰਾਈਸ ਹੋਣਗੇ। ਲੇਕਿਨ ਜੇ ਅਸੀਂ ਸਿਹਤ ਮੰਤਰਾਲੇ ਦੀ ਗੱਲ ਕਰੀਏ ਨਾ, ਸੈਂਟਰ ਦੇ, ਤੇ ਉਹਦੇ ਅਧਿਕਾਰੀ ਇਹ ਗੱਲ ਕਹਿੰਦੇ ਨੇ ਵੀ ਕੇਂਦਰ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ 'ਚ ਤੇ ਸਰਕਾਰੀ ਟੀਕਾਕਰਨ ਕੇਂਦਰਾਂ ਦੇ ਵਿੱਚ 45 ਪਲੱਸ ਤੇ ਫਰੰਟਲਾਈਨ ਵਰਕਰਸ ਨੂੰ ਮੁਫਤ 'ਚ ਲਾਈ ਜਾਊਗੀ। ਦੇਖੋ ਹੁਣ ਇਹ ਪੰਬਲ ਪੂਸ ਹੈ ਲੋਕਾਂ 'ਚ। ਦੇਖੋ ਗੱਲ ਇਹ ਹੈ ਕਿ ਜਿਹੜੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਣੀਆਂ ਹੈਗੀਆਂ ਵੈਕਸੀਨ, ਉਹ ਤੇ ਸੈਂਟਰ ਸਰਕਾਰ ਜਿਹੜੀ ਆ ਉਹ ਫ੍ਰੀ ਵੀ ਭੇਜ ਸਕਦੀ ਹੈ ਜੀ ਜੀ ਜੀ, ਪਰ ਜਿਹੜੇ ਪ੍ਰਾਈਵੇਟ ਜਿਹੜੇ ਹੈਗੇ ਆ ਹਸਪੀਟਲਸ ਹੈਗੇ ਆ, ਉਹਨਾਂ ਨੇ ਤਾਂ ਆਪਣੀ ਮਨਮਰਜ਼ੀ ਦੇ ਰੇਟ ਲਗਾਉਣੇ ਆ। ਬਿਲਕੁਲ, ਔਰ ਇਸ ਟੀਕੇ ਦੇ ਉੱਪਰ ਪਹਿਲਾਂ ਤਾਂ ਆਮ ਰਾਏ ਨਹੀਂ ਬਣਾ ਸਕੀ ਸਰਕਾਰ, ਇਸ ਮਾਮਲੇ ਦੇ ਵਿੱਚ ਵੀ ਫੇਲ ਆ ਕਿ ਬਹੁਤੇ ਲੋਕ ਜਦੋਂ ਮੈਂ ਟੀਕਾ ਲਗਵਾ ਲਿਆ, ਦੂਸਰਾ ਮੈਨੂੰ ਕਹਿੰਦਾ ਤੂੰ ਕਾਹਤੋਂ ਲਗਵਾ ਲਿਆ ਯਾਰ, ਇਹ ਟੀਕਾ ਤਾਂ ਕਈਆਂ ਨੂੰ ਸੈੱਟ ਨਹੀਂ ਬੈਠਾ, ਕਈਆਂ ਨੂੰ ਦਿਲ ਦੇ ਦੌਰੇ ਪੈ ਗਏ, ਕਈ ਤਾਂ ਮਰ ਗਏ ਬਾਅਦ ਚ ਕਰੋਨਾ ਹੋ ਗਿਆ, ਕਈਆਂ ਦਾ ਤਾਂ ਪਾਸਾ ਰਹਿ ਗਿਆ, ਕਈਆਂ ਨੂੰ ਬਾਅਦ ਚ। ਯਾਰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਕਲੀਅਰ ਕਿਉਂ ਨਹੀਂ ਕਰ ਸਕੀ ਸਰਕਾਰ ਕਿਉਂ ਨਹੀਂ ਦੱਸਿਆ ਉਹਨਾਂ ਨੇ ਕਿ ਤੁਹਾਡਾ ਜਦੋਂ ਟੀਕਾ ਲੱਗਦਾ ਆ ਤੁਹਾਡੀ ਇਕਦਮ ਇਮਿਊਨਿਟੀ ਘਟਦੀ ਹੈ, ਥੋੜੇ ਦਿਨਾਂ ਬਾਅਦ ਫਿਰ ਵੱਧਦੀ ਹੈ, ਔਰ ਜਦੋਂ ਦੂਸਰੀ ਡੋਜ਼ ਲੱਗੂਗੀ ਉਦੋਂ ਵੀ ਇਦਾਂ ਹੀ ਹੋਊਗਾ, ਉਸ ਤੋਂ ਬਾਅਦ ਜਦੋਂ ਦੋ ਡੋਜ਼ ਲੱਗ ਗਈਆਂ ਉਸ ਤੋਂ ਬਾਅਦ ਤੁਹਾਡੀ ਬਹੁਤ ਅੱਛੀ ਇਮਿਊਨਿਟੀ ਬਣੂਗੀ, ਫਿਰ ਤੁਹਾਨੂੰ ਕੋਰੋਨਾ ਹੋਣ ਦਾ ਖਤਰਾ ਨਹੀਂ ਰਹਿਣਾ। ਪਰ ਜਦ ਤੱਕ ਪੂਰੀ ਤਰ੍ਹਾਂ ਦੇ ਨਾਲ ਵੈਕਸੀਨੇਸ਼ਨ ਨਹੀਂ ਹੋ ਜਾਂਦੀ ਸਾਨੂੰ ਹਦਾਇਤਾਂ ਦੀ ਪਾਲਣਾ ਕਰਨੀ ਪੈਣੀ। ਅੱਜ ਕੁਝ ਜ਼ਿਆਦਾ ਨਹੀਂ ਤੱਤੇ ਹੋਏ ਲੋਹੇ ਲਾਕੇ, ਲੋਹਾ ਲਾਕਾ ਮੈਂ ਤਾਂ, ਮੈਨੂੰ ਤਾਂ ਕੀ ਕਹਿੰਦੇ ਸਾਹ ਨਹੀਂ ਆਉਂਦਾ, ਮੈਂ ਤਾਂ ਕਹਿੰਦਾ 2-4 ਆਕਸੀਜਨ ਦੇ ਲਿਆ ਕੇ ਉਹ ਸਿਲੰਡਰ ਜੇ ਤੇਰੇ ਘਰ ਰੱਖਦੇ ਆ। ਮੇਰੇ ਕਿਉਂ? ਉਹ ਤੇਰਾ ਵੀ ਕਈ ਵਾਰ ਸਾਹ ਉਖੜ ਜਾਂਦਾ ਨਾ। ਅੱਛਾ, ਸਾਹ ਤੇ ਹੁਣ ਉਖੜਨਗੇ ਕਈਆਂ ਦੇ। ਹਾਂ, ਗੱਲ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਜਿਹੜੀ ਚੀਜ਼ ਦੀ ਤੁਹਾਨੂੰ ਸਭ ਤੋਂ ਵੱਡੀ ਗੱਲ ਆ, ਤੇਰੇ ਵਰਗੀਆਂ ਸੁਣੀਆਂ ਜਾਂਦੀਆਂ ਐਵੇਂ ਕਿਤੇ ਕੋਈ ਸ਼ਾਪਿੰਗ ਮਾਲ ਦੇ ਵਿੱਚ ਜਿੱਥੇ ਸੇਲ ਲੱਗੀ ਹੋਵੇ $10 ਵਾਲੀ ਜਾਂ $1 ਵਾਲੀ, ਉੱਥੇ ਬਹੁਤ ਨਟਕੇ ਪੈਂਦੀਆਂ ਕਈ ਵਾਰ ਚੀਜ਼ਾਂ, ਉਹ ਵੀ ਚੱਕ ਲਿਆਉਂਦੀਆਂ ਕਿ ਜਿਹਨਾਂ ਦੇ ਘਰ ਦੇ ਵਿੱਚ ਲੋੜ ਨਹੀਂ ਹੁੰਦੀ। ਆਹ ਹੀ ਹਾਲ ਸਾਡੀ ਸਰਕਾਰ ਦਾ, ਇਹ ਸੇਲ ਦੇ ਵਿੱਚ ਵੜ ਕੇ ਘੁੰਮ ਕੇ ਬਹੁਤ ਸਾਰੀਆਂ ਚੀਜ਼ਾਂ ਇਕੱਠਾ ਕਰਨ ਵਾਲੀ ਸਰਕਾਰ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਚੀਜ਼ ਚਾਹੀਦੀ ਹੈ
ਉਹ ਭਾਵੇਂ ਮਹਿੰਗੇ ਭਾਅ ਮਿਲਦੀ ਹੋਵੇ ਭਾਵੇਂ ਜਿੱਦਾਂ ਮਰਜ਼ੀ ਉਹਨੂੰ ਖਰੀਦਣਾ ਪੈਂਦਾ ਹੁੰਦਾ। ਸਰਕਾਰ ਸਾਡੇ ਵਾਸਤੇ ਸਿਹਤ ਸਹੂਲਤਾਂ ਵਧੀਆ ਕਿਉਂ ਨਹੀਂ ਕਰ ਸਕੀ, ਕਿਉਂ ਇਹਨਾਂ ਦੇ ਪ੍ਰਬੰਧ ਚਰਮਰਾ ਗਏ ਨੇ, ਬਾਕੀ ਦੇਸ਼ ਜਿਹੜੇ ਆ ਕਿਉਂ ਆਪਣੇ ਪੈਰਾਂ ਤੇ ਮੁੜ ਕੇ ਆ ਗਏ ਨੇ, ਕਿਉਂ ਸਾਡੇ ਹੱਲੇ ਵੀ ਲੰਗੜੀ ਚਾਲ ਚੱਲ ਰਹੇ ਆ, ਤੇ ਜਾਂ ਫਿਰ ਸਾਨੂੰ ਇਹ ਡਰੱਗ ਵਾਰ ਦੀ ਇੱਕ ਬੋ ਆ ਰਹੀ ਹੈ ਕਿ ਜਿਹੜੀ ਕਿਤੇ ਇਹ ਡਰੱਗ ਵਾਰ ਦਾ ਕੋਈ ਬਹੁਤ ਵੱਡੇ ਲੈਵਲ ਤੇ ਗਲੋਬਲੀ ਕੋਈ ਡਰਾਮਾ ਤਾਂ ਨਹੀਂ ਖੇਡਿਆ ਜਾ ਰਿਹਾ, ਇਹ ਲੋਕੀ ਵੀ ਗੱਲਾਂ ਕਰਦੇ ਆ। ਸੋ ਸਾਨੂੰ ਸਰਕਾਰ ਨੂੰ ਸਮਝਾਉਣਾ ਚਾਹੀਦਾ ਕਿ ਸਾਨੂੰ ਦੱਸੋ ਕਿ ਅਸੀਂ ਕੀ ਕਰੀਏ, ਕਿਹੜੇ ਖੂਹ ਦੇ ਵਿੱਚ ਪਈਏ, ਕਿੱਥੇ ਜਾਈਏ, ਸਾਨੂੰ ਤੁਸੀਂ ਗਾਈਡ ਕਰਨ ਦੇ ਵਿੱਚ ਫੇਲ ਹੋ ਗਏ। ਬਿਲਕੁਲ ਜੀ, ਔਰ ਗਾਈਡਲਾਈਨ ਜਾਰੀ ਕਰਨ ਦੇ ਬਾਵਜੂਦ ਉਸ ਤਰੀਕੇ ਦੇ ਨਾਲ ਗਾਈਡ ਨਹੀਂ ਕਰ ਪਾਏ ਜਿਹਦੀ ਲੋੜ ਸੀ, ਇਸ ਕਰਕੇ ਤਾੜੀਆਂ ਵਜਾਉਂਦੇ ਹੋਏ, ਥਾਲੀਆਂ ਖੜਕਾਉਂਦੇ ਹੋਏ, ਮੋਮਬੱਤੀਆਂ ਜਗਾਉਂਦੇ ਹੋਏ ਆਪਣੇ ਆਪ ਦਾ ਪ੍ਰਬੰਧ ਕਰੋ ਭਾਈ, ਆਕਸੀਜਨ ਵਾਲਾ ਨਾ ਝਾਕ ਰੱਖਿਓ। ਬਿਲਕੁਲ ਜੀ, ਤੇ ਦਿਓ ਮੈਨੂੰ ਰਮਨੀਕ ਨੂੰ ਤੇ ਮੈਨੂੰ ਚਰਨਜੀਤ ਜੋਗੀ ਨੂੰ ਥੋੜੀ ਥੋੜੀ ਆਕਸੀਜਨ, ਤੇ ਤੁਸੀਂ ਵੀ ਸਾਹ ਸੂਹ ਲੈਂਦੇ ਰਹੋ ਤੇ ਸੁਣਦੇ ਰਹੋ ਜੀ ਪੰਜਾਬੀ ਰੇਡੀਓ।